ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ ਦਰਪਨ ਕੋਚਿੰਗ ਸੈਂਟਰ ਤੇ। ਤੋਂ ਅੱਜ ਜਿਹੜੀ ਵੀਡੀਓ 'ਚ ਆਪਾਂ ਗੱਲ ਕਰਨ ਵਾਲੇ ਹਾਂ ਉਹ ਗੱਲ ਕਰਨ ਵਾਲੇ ਹਾਂ ਫਾਜ਼ਿਲਕਾ, ਜੋ ਪੰਜਾਬ ਦਾ ਇੱਕ ਬਹੁਤ ਹੀ ਮਹੱਤਵਪੂਰਨ ਜ਼ਿਲ੍ਹਾ ਹੈ। ਉਹਦੇ ਵਿੱਚ ਕੋਰਟ 'ਚ ਵੈਕੈਂਸੀ ਆਈ ਹੈ, ਕੋਰਟ ਤੋਂ ਮੇਰਾ ਮਤਲਬ ਹੈ ਕਚਹਿਰੀ ਤੋਂ। ਐਂਡ ਇਹਦੇ 'ਚ 3 ਤਰ੍ਹਾਂ ਦੀਆਂ ਵੈਕੈਂਸੀਜ਼ ਨੇ ਤੁਹਾਡੇ ਕੋਲ, ਕਲਰਕ ਹੈ, ਸਟੈਨੋਗ੍ਰਾਫਰ ਹੈ, ਲਿਫਟ ਆਪਰੇਟਰ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ ਤੇ ਦੇਖਦੇ ਹਾਂ ਇਹਦੀ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡਿਪਾਰਟਮੈਂਟ ਐਂਡ ਲੋਕੇਸ਼ਨ ਦੀ। ਤੋਂ ਅਗਰ ਜੋਬ ਸਟਾਰਟਿੰਗ ਦੀ ਗੱਲ ਕਰੀਏ ਤਾਂ ਤੁਹਾਡੀ ਜੋਬ ਸਟਾਰਟ ਹੋਏਗੀ ਫਾਜ਼ਿਲਕਾ ਦੇ ਵਿੱਚ, ਜੋ ਜ਼ਿਲ੍ਹਾ ਅਦਾਲਤ ਹੈ, ਜੋ ਡਿਸਟ੍ਰਿਕਟ ਕੋਰਟ ਹੈ, ਉੱਥੋਂ ਸਟਾਰਟ ਹੋਏਗੀ। ਹਰ ਵਾਰ ਦੀ ਤਰ੍ਹਾਂ ਇਹ ਜੋਬ ਵੀ ਟ੍ਰਾਂਸਫਰੇਬਲ ਜੋਬ ਹੈ। ਤੋਂ ਟ੍ਰਾਂਸਫਰੇਬਲ ਜੋਬ ਮੈਂ ਹਮੇਸ਼ਾ ਦੱਸਦਾ, ਇਹਦਾ ਮਤਲਬ ਹੈ ਕਿ ਇੱਕ ਵਾਰੀ ਤੁਸੀਂ ਕੋਰਟ 'ਚ ਚਲੇ ਜਾਂਦੇ ਹੋ, ਸਿਲੈਕਟ ਹੋ ਜਾਂਦੇ ਹੋ, ਪੱਕੇ ਹੋ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਟ੍ਰਾਂਸਫਰ ਲੈ ਕੇ ਆਪਣੇ ਜ਼ਿਲ੍ਹੇ 'ਚ ਵਾਪਿਸ ਵੀ ਆ ਸਕਦੇ ਹੋ। ਠੀਕ ਹੈ, ਫਾਜ਼ਿਲਕਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਪੂਰੀ ਜ਼ਿੰਦਗੀ ਫਾਜ਼ਿਲਕਾ ਰਹੋਗੇ, ਬਲਕਿ ਜ਼ਿਲ੍ਹੇ 'ਚ ਟ੍ਰਾਂਸਫਰ ਲੈ ਕੇ ਵਾਪਸ ਆ ਸਕਦੇ ਹੋ ਆਪਣੇ ਜ਼ਿਲ੍ਹੇ 'ਚ। ਨੈਕਸਟ ਆਪਾਂ ਡਿਸਕਸ ਕਰਾਂਗੇ ਕਿ ਕੌਣ ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਤੋਂ ਇੱਥੇ ਸਭ ਦੀ ਵੈਕੈਂਸੀ ਅਵੇਲੇਬਲ ਹੈ ਜੀ, ਜਨਰਲ, OBC, SC, ST, ਐਕਸੈਸਮੈਨ, ਫਿਜ਼ੀਕਲੀ ਹੈਂਡੀਕੈਪ, ਸਪੋਰਟਸ ਪਰਸਨ, ਹਰ ਇੱਕ ਦੀ ਵੈਕੈਂਸੀ ਜੋ ਹੈ ਉਹ ਇੱਥੇ ਅਵੇਲੇਬਲ ਹੈ। ਨੈਕਸਟ ਆਪਾਂ ਗੱਲ ਕਰਾਂਗੇ ਫੀਸ ਦੀ। ਤੋਂ ਦੇਖੋ ਫੀਸ ਤਾਂ ਇਹਦੀ ਕੋਈ ਵੀ ਨਹੀਂ ਹੈ, 0 ਰੁਪਏ ਫੀਸ ਹੈ, ਸਰਕਾਰੀ ਫੀਸ ਕੋਈ ਨਹੀਂ ਹੈ। ਕਿਉਂਕਿ ਜਦੋਂ ਵੀ ਆਪਾਂ ਡਿਸਟ੍ਰਿਕਟ ਕੋਰਟ ਦੇ ਫਾਰਮ ਦੀ ਗੱਲ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਸਰਕਾਰੀ ਸ਼ੁਲਕ ਆਪਾਂ ਨੂੰ ਨਹੀਂ ਦੇਣਾ ਪੈਂਦਾ। ਨੈਕਸਟ ਆਪਾਂ ਗੱਲ ਕਰਾਂਗੇ ਜੀ ਏਜ ਲਿਮਿਟ ਦੀ। ਤੋਂ ਏਜ ਲਿਮਿਟ ਹਰ ਕੈਟਾਗਰੀ ਦੀ ਅਲੱਗ ਅਲੱਗ ਹੈ, ਐਂਡ ਸਾਰੀ ਏਜ ਲਿਮਿਟ 1 ਜਨਵਰੀ 2024 ਤੱਕ ਕੈਲਕੂਲੇਟ ਹੋਣੀ ਹੈ। ਤੋਂ ਅਗਰ ਮੈਂ ਗੱਲ ਕਰਾਂ ਜਨਰਲ ਦੀ, ਉਹਨਾਂ ਦੀ ਮੈਕਸਿਮਮ ਏਜ 37 ਸਾਲ ਹੈ। ਮਿਨੀਮਮ ਏਜ ਦਾ ਕੋਈ ਕ੍ਰਾਈਟੀਰੀਆ ਨਹੀਂ ਹੈ, ਬਸ ਤੁਸੀਂ 18 ਤੋਂ ਉੱਪਰ ਹੋਣੇ ਚਾਹੀਦੇ ਹੋ, ਬਾਕੀ ਕੋਈ ਦਿੱਕਤ ਨਹੀਂ ਹੈ। ਠੀਕ ਹੈ, ਤੋ ਜੋ ਮੈਕਸਿਮਮ ਏਜ ਜਨਰਲ ਦੀ ਰਹੇਗੀ ਉਹ ਰਹੇਗੀ 37 ਸਾਲ। OBC ਨੂੰ ਜਾਂ BC ਨੂੰ 3 ਸਾਲ ਦੀ ਛੋਟ ਮਿਲੇਗੀ, ਐਂਡ ਉਹ 40 ਸਾਲ ਤੱਕ ਇਹ ਫਾਰਮ ਫਿਲ ਕਰ ਸਕਦੇ ਨੇ। ਗੱਲ ਕਰੀਏ ਅਗਰ SC ST ਦੀ ਤਾਂ ਉਹਨਾਂ ਨੂੰ ਮਿਲੇਗੀ 5 ਸਾਲ ਦੀ ਛੋਟ, ਐਂਡ ਉਹ 42 ਸਾਲ ਤੱਕ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ। ਫਿਜ਼ੀਕਲੀ ਹੈਂਡੀਕੈਪ ਲਈ 10 ਸਾਲ ਦੀ ਛੋਟ ਰੱਖੀ ਗਈ ਹੈ, ਤਾਂ ਉਹਨਾਂ ਦੀ ਜੋ ਲਾਸਟ ਏਜ ਰਹੇਗੀ ਉਹ 47 ਸਾਲ ਰਹੇਗੀ। ਐਕਸਰਸਮੈਨ ਦੀ ਇੱਥੇ ਕੋਈ ਏਜ ਲਿਮਿਟ ਨਹੀਂ ਦਿੱਤੀ ਗਈ, ਬਸ ਐਕਸਰਸਮੈਨ 60 ਸਾਲ ਤੋਂ ਨੀਚੇ ਹੋਣਾ ਚਾਹੀਦਾ ਹੈ, ਉਹ ਇਹ ਫਾਰਮ ਫਿਲ ਕਰ ਸਕਦੇ ਨੇ। ਨੈਕਸਟ ਆਪਾਂ ਗੱਲ ਕਰਾਂਗੇ ਸੈਲਰੀ ਦੀ। ਤੋਂ ਸੈਲਰੀ, ਕਿਉਂਕਿ 3 ਤਰ੍ਹਾਂ ਦੀ ਵੈਕੈਂਸੀਜ਼ ਹੈ, ਕਲਰਕ ਦੀ ਹੈ, ਸਟੈਨੋਗ੍ਰਾਫਰ ਦੀ ਹੈ, ਲਿਫਟ ਆਪਰੇਟਰ ਦੀ ਹੈ, ਤੋਂ ਤਿੰਨਾਂ ਦੀ ਸੈਲਰੀ ਵੀ ਫਿਰ ਅਲੱਗ ਅਲੱਗ ਹੈ। ਅਗਰ ਆਪਾਂ ਨੋਟੀਫਿਕੇਸ਼ਨ ਦੀ ਗੱਲ ਮੰਨੀਏ ਤਾਂ ਉੱਥੇ ਜੋ ਲਿਖਿਆ ਹੋਇਆ ਹੈ ਕਿ DC ਰੇਟ ਦੇ ਮੁਤਾਬਿਕ, ਕਿਉਂਕਿ ਸ਼ੁਰੂ ਸ਼ੁਰੂ 'ਚ ਤੁਹਾਡੀ ਜੋ ਇਹ ਭਰਤੀ ਹੈ ਉਹ ਅਡੋਕ ਬੇਸਿਸ ਤੇ, ਜਾਂ ਜਿਹਨੂੰ ਆਪਾਂ ਕਹਿ ਸਕਦੇ ਪੰਜਾਬੀ 'ਚ ਠੇਕੇ ਤੇ ਹੋਏਗੀ, ਲੇਕਿਨ ਅਫਕੋਰਸ ਉਸ ਤੋਂ ਬਾਅਦ ਇਹਨਾਂ ਨੂੰ ਪੱਕਾ ਕਰ ਦਿੱਤਾ ਜਾਏਗਾ। ਕਮੈਂਟ ਸੈਕਸ਼ਨ 'ਚ ਮੈਂ ਬਹੁਤ ਸਾਰੇ ਕਮੈਂਟ ਪੜ੍ਹਦਾ ਹਾਂ ਜਿੱਥੇ ਲਿਖਿਆ ਹੁੰਦਾ ਹੈ, ਮਤਲਬ ਬਿਨਾਂ ਕਿਸੇ ਐਕਸਪੀਰੀਅੰਸ ਤੋਂ ਲਿਖ ਦਿੰਦੇ ਆ ਕਿ ਬਈ ਇੱਥੇ ਪੱਕਾ ਨਹੀਂ ਕਰਦੇ। ਇਹ ਗੱਲ ਬਿਲਕੁਲ ਝੂਠ ਹੈ, ਤੁਸੀਂ ਡਿਸਟ੍ਰਿਕਟ ਕੋਰਟ ਤੋਂ ਵੀ ਪਤਾ ਕਰ ਸਕਦੇ ਹੋ, ਕਿਉਂਕਿ ਸਾਡੇ ਵੇਖਦੇ ਵੇਖਦੇ ਕੁਝ ਬੰਦੇ ਪੱਕੇ ਹੋਏ ਨੇ, ਸਾਨੂੰ ਤਾਂ ਪਤਾ ਹੈ ਕਿ ਬਈ ਇਹਦੇ ਵਿੱਚ ਪੱਕਾ ਕਰ ਦਿੰਦੇ ਨੇ। ਸੈਲਰੀ ਦੀ ਅਗਰ ਗੱਲ ਕਰੀਏ ਤਾਂ ਕਲਰਕ ਦੀ ਜੋ ਇਨੀਸ਼ੀਅਲ ਸੈਲਰੀ ਰੱਖੀ ਗਈ ਹੈ 13,800 ਰੁਪਏ ਰੱਖੀ ਗਈ ਹੈ, ਸਟੈਨੋਗ੍ਰਾਫਰ ਦੀ 14,800 ਰੁਪਏ ਰੱਖੀ ਗਈ ਆ, ਐਂਡ ਲਿਫਟ ਆਪਰੇਟਰ ਦੀ ਜਿਹੜੀ ਆ ਉਹ 13,500 ਰੁਪਏ ਸੈਲਰੀ ਰਹੇਗੀ, ਅਗਰ ਆਪਾਂ ਇਹ ਮੇਨ ਸੈਲਰੀ ਦੀ ਗੱਲ ਕਰੀਏ। ਲੇਕਿਨ ਜੋ ਨੋਟੀਫਿਕੇਸ਼ਨ 'ਚ ਇਹਨਾਂ ਨੇ ਲਿਖਿਆ ਹੈ, ਇਹਨਾਂ ਨੇ ਲਿਖਿਆ ਡੀਸੀ ਰੇਟ ਦੇ ਮੁਤਾਬਿਕ, ਤਾਂ ਫਿਰ ਮੈਨੂੰ ਡੀਸੀ ਰੇਟ ਪਹਿਲਾਂ ਫਾਈਂਡ ਕਰਨਾ ਪਿਆ, ਕਚਹਿਰੀ 'ਚ ਫੋਨ ਕਰਕੇ ਪੁੱਛਣਾ ਪਿਆ ਕਿ ਬਈ ਡੀਸੀ ਰੇਟ ਹੈ ਕੀ ਐਂਡ ਕਿੰਨਾ ਹੈ, ਤਾਂ ਉਹਨਾਂ ਨੇ ਇਹ ਫਿਗਰਸ ਦੱਸੀਆਂ ਜੋ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ। ਨੈਕਸਟ ਆਪਾਂ ਆਉਂਦੇ ਹਾਂ ਜੀ ਕਿਸ ਤਰ੍ਹਾਂ ਇਸ ਫਾਰਮ ਨੂੰ ਫਿਲ ਕੀਤਾ ਜਾਵੇ। ਤੋਂ ਸਭ ਤੋਂ ਪਹਿਲਾਂ ਇੱਕ ਆਫਲਾਈਨ ਫਾਰਮ ਹੈ ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਦਿੱਤਾ ਹੈ। ਕੋਈ ਵੀ ਜੌਬ ਆਵੇ ਤੁਸੀਂ ਡਿਸਕ੍ਰਿਪਸ਼ਨ ਬਾਕਸ ਜ਼ਰੂਰ ਚੈੱਕ ਕਰੋ, ਉਹਦੇ ਵਿੱਚ ਮੈਂ ਨੋਟੀਫਿਕੇਸ਼ਨ ਐਂਡ ਜੋ ਫਾਰਮ ਹੈ, ਐਪਲੀਕੇਸ਼ਨ ਫਾਰਮ ਹੈ, ਉਹਦਾ ਲਿੰਕ ਜ਼ਰੂਰ ਦਿੱਤਾ ਹੁੰਦਾ ਹੈ। ਅਗਰ ਆਨਲਾਈਨ ਫਾਰਮ ਹੋਵੇ ਤਾਂ ਮੈਂ ਤਾਂ ਉਹ ਵੀ ਲਿੰਕ ਦਿੰਦਾ ਜਿੱਥੇ ਜਾ ਕੇ ਤੁਸੀਂ ਅਪਲਾਈ ਕਰਨਾ ਹੈ। ਇਸ ਲਈ ਜੋ ਡਿਸਕ੍ਰਿਪਸ਼ਨ ਬਾਕਸ ਹੈ ਸਾਡਾ, ਉਹ ਤੁਸੀਂ ਜ਼ਰੂਰ ਚੈੱਕ ਕਰੋ। ਤਾਂ ਇਹਦੇ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਫਾਰਮ ਦਾ ਲਿੰਕ ਮਿਲ ਜਾਏਗਾ, ਬਸ ਉਸ ਫਾਰਮ ਨੂੰ ਡਾਊਨਲੋਡ ਕਰ ਲਓ, ਫਿਰ ਪ੍ਰਿੰਟ ਕਰਵਾ ਲਓ ਕਿਸੇ ਕੈਫੇ ਜਾ ਕੇ, ਐਂਡ ਉਸ ਫਾਰਮ ਨੂੰ ਪੂਰੀ ਤਰ੍ਹਾਂ ਫਿਲ ਕਰ ਦਿਓ। ਫਿਲ ਕਰਨ ਤੋਂ ਬਾਅਦ ਤੁਸੀਂ ਲਓਗੇ ਇੱਕ ਇਨਵੈਲਪ ਜਿੱਥੇ ਤੁਸੀਂ ਦੋ ਚੀਜ਼ਾਂ ਲਿਖੋਗੇ, ਇੱਕ ਤਾਂ ਲਿਖੋਗੇ TO2,
ਐਂਡ 2 ਦੇ ਨੀਚੇ ਤੁਸੀਂ ਇਹ ਲਿਖੋਗੇ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਆਫਿਸ ਆਫ ਦਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਾਜ਼ਿਲਕਾ 152123। ਇਹ ਉਹਨਾਂ ਦਾ ਪ੍ਰੋਪਰ ਐਡਰੈਸ ਹੈ, ਹੋਰ ਕੋਈ ਵੀ ਐਡਰੈਸ ਪਲੀਜ਼ ਯੂਜ਼ ਨਾ ਕੀਤਾ ਜਾਵੇ, ਕਿਉਂਕਿ ਜਦੋਂ ਬਠਿੰਡੇ ਦੀ ਭਰਤੀ ਆਈ ਸੀ ਮੇਰੇ ਕਿਸੇ ਕਲਾਇੰਟ ਨੇ ਕੋਈ ਹੋਰ ਐਡਰੈਸ ਗੂਗਲ ਤੋਂ ਉਠਾ ਕੇ ਉੱਥੇ ਚਿੱਠੀ ਭੇਜਤੀ ਐਂਡ ਉਹਨਾਂ ਨੇ ਅਸੈਪਟ ਨਹੀਂ ਕੀਤੀ ਕਿਉਂਕਿ ਉਹਦਾ ਆਫੀਸ਼ੀਅਲ ਐਡਰੈਸ ਨਹੀਂ ਸੀਗਾ। ਸੋ ਪਲੀਜ਼ ਇਸ ਗੱਲ ਦਾ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਐਡਰੈਸ ਲਿਖਣਾ ਹੈ ਉਹੀ ਲਿਖਣਾ ਹੈ ਜੋ ਮੈਂ ਤੁਹਾਨੂੰ ਦਵਾਂ। ਇਸੇ ਇਨਵੈਲਪ ਦੀ ਬੈਕ ਸਾਈਡ ਤੇ ਫਰੋਮ ਲਿਖ ਕੇ ਉਹਦੇ ਨੀਚੇ ਆਪਣਾ ਉਹ ਐਡਰੈਸ ਲਿਖੋ ਜਿਹੜਾ ਤੁਹਾਡੇ ਆਧਾਰ ਕਾਰਡ ਦੀ ਬੈਕ ਸਾਈਡ ਤੇ ਆ, ਤੋ ਤੁਹਾਡਾ ਇਨਵੈਲਪ ਜਿਹੜਾ ਹੈ ਕੰਪਲੀਟ ਹੋ ਜਾਏਗਾ। ਇਨਵੈਲਪ 'ਚ ਕਿਹੜੇ ਕਿਹੜੇ ਡਾਕੂਮੈਂਟ ਪਾਉਣੇ ਉਹ ਮੈਂ ਤੁਹਾਨੂੰ ਅੱਗੇ ਦੱਸਾਂਗਾ ਜੀ, ਠੀਕ ਹੈ ਜੀ। ਐਡਰੈਸ ਤੋਂ ਬਾਅਦ ਉਹ ਤੁਸੀਂ ਭੇਜ ਦੇਣਾ। ਨੈਕਸਟ ਆ ਗਿਆ ਜੀ ਮੋਡ ਆਫ ਸਿਲੈਕਸ਼ਨ, ਯਾਨੀ ਇਸ ਜੋਬ ਨੂੰ ਯੂ نو ਪ੍ਰੋਸੀਜਰ ਕੀ ਹੈ, ਰਿਕਿਊਟ ਹੋਣ ਲਈ ਕੀ ਕਰਨਾ ਪਏਗਾ। ਤੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਲਰਕ ਵਾਲੀ ਪੋਸਟ ਦੀ। ਦੇਖੋ ਇਹਦੀ ਡੇਟ ਵੀ ਆ ਚੁੱਕੀ ਆ ਕਿ ਕਦੋਂ ਪੇਪਰ ਹੈ, ਕਦੋਂ ਸਾਰਾ ਕੁਛ ਹੈ। ਤੋ ਇੱਕ ਡੇਟ ਨੋਟ ਕਰੋ ਜਿਨ੍ਹਾਂ ਨੇ ਕਲਰਕ ਦਾ ਪੇਪਰ ਭਰਨਾ ਹੈ, 22 ਦਸੰਬਰ 2024 ਸੰਡੇ ਵਾਲਾ ਦਿਨ, ਇਸ ਦਿਨ ਹੋਏਗਾ ਤੁਹਾਡਾ ਪੇਪਰ ਕਲਰਕ ਦਾ। ਐਂਡ ਇਸ ਪੇਪਰ ਦੇ ਵਿੱਚ ਤੁਹਾਨੂੰ 2 ਤਰ੍ਹਾਂ ਦੇ ਕੁਐਸਚਨ ਪੁੱਛੇ ਜਾਣਗੇ। 50 ਕੁਐਸਚਨ ਤੁਹਾਨੂੰ ਆਉਣਗੇ ਇੰਗਲਿਸ਼ ਕੰਪੋਜੀਸ਼ਨ ਦੇ ਯਾਨੀ ਅੰਗਰੇਜ਼ੀ ਦੇ, ਐਂਡ 50 ਕੁਐਸਚਨ ਆਉਣਗੇ ਤੁਹਾਨੂੰ ਜੀਕੇ ਦੇ ਯਾਨੀ ਕਿ ਜਨਰਲ ਨੌਲੇਜ ਦੇ। ਬਸ ਇਹਨਾਂ ਦੋਨਾਂ ਦੇ ਬੇਸ ਤੇ ਹੀ ਤੁਹਾਡਾ ਇੱਕ ਛੋਟਾ ਜਿਹਾ ਪੇਪਰ ਹੋਣਾ ਹੈ। ਐਂਡ ਐਗਰੀਗੇਟ 40% ਮਾਰਕਸ ਤੁਹਾਡੇ ਆਣੇ ਚਾਹੀਦੇ ਆ, ਮਤਲਬ ਅਗਰ 100 ਨੰਬਰ ਦਾ ਪੇਪਰ ਹੈ ਜਿੱਦਾਂ, ਤਾਂ ਤੁਹਾਡੇ ਘੱਟ ਤੋਂ ਘੱਟ 40 ਨੰਬਰ ਆਣੇ ਚਾਹੀਦੇ ਆ, ਫਿਰ ਤੁਸੀਂ ਨੈਕਸਟ ਰਾਊਂਡ 'ਚ ਪਹੁੰਚਦੇ ਹੋ ਜੋ ਅਗਲਾ ਰਾਊਂਡ ਹੋਏਗਾ ਤੁਹਾਡਾ। ਜੇ ਮੈਂ ਗੱਲ ਕਰਾਂ ਵੈਨਿਊ ਦੀ, 26/11/2024 ਤੋਂ ਬਾਅਦ ਇਹ ਜੋ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਤੁਸੀਂ ਦੇਖ ਰਹੇ ਹੋ fazilka.dcourse.gov.in/noticecategory/recruitments, ਇਸ ਲਿੰਕ ਦੇ ਉੱਪਰ ਤੁਹਾਨੂੰ 26/11 ਤੋਂ ਬਾਅਦ ਇਨਫੋਰਮ ਕਰ ਦਿੱਤਾ ਜਾਏਗਾ ਕਿ ਬਈ ਤੁਹਾਡਾ ਟੈਸਟ ਹੋਣਾ ਕਿੱਥੇ ਆ, ਹੋਣਾ ਕਦੋਂ ਆ, ਉਹ ਤਾਂ ਉਹਨਾਂ ਦੱਸਤਾ ਤੁਹਾਨੂੰ, ਕਲਰਕ ਦਾ ਵੀ ਦੱਸਤਾ ਹੈ ਕਿ ਬਈ ਇੰਨੀ ਡੇਟ ਨੂੰ ਆ, ਠੀਕ ਹੈ। ਲੇਕਿਨ ਵੈਨਿਊ ਜਿਹੜਾ ਵਾ ਉਹ ਤੁਹਾਨੂੰ ਹਾਲੇ ਬਾਅਦ ਚੋਂ ਪਤਾ ਲੱਗੇਗਾ। ਨੈਕਸਟ ਆਪਾਂ ਗੱਲ ਕਰੀਏ ਸਟੈਨੋਗ੍ਰਾਫਰ ਦੀ, ਤੋ ਇਹਦਾ ਜੋ ਟੈਸਟ ਜਾਂ ਇੰਟਰਵਿਊ ਹੋਏਗਾ ਉਹਦੀ ਡੇਟ ਵੀ ਆ ਚੁੱਕੀ ਹੈ, ਠੀਕ ਹੈ। ਜਿਨ੍ਹਾਂ ਦੇ ਨਾਮ ਏ ਤੋਂ ਲੈ ਕੇ ਐਮ ਤੱਕ ਨੇ ਉਹਨਾਂ ਦੀ 10/12/2024 ਨੂੰ ਜਾਂ ਟੈਸਟ ਹੋਏਗਾ ਜਾਂ ਇੰਟਰਵਿਊ। ਹਾਲ ਤੱਕ ਇਹਨਾਂ ਨੇ ਡਿਸਾਈਡ ਨਹੀਂ ਕੀਤਾ ਕਿ ਸਟੈਨੋਗ੍ਰਾਫਰ ਚ ਇਹਨਾਂ ਟੈਸਟ ਲੈਣਾ ਜਾਂ ਇੰਟਰਵਿਊ ਲੈਣੀ ਹੈ। ਅਗਰ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਾਂ ਤਾਂ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਇੰਟਰਵਿਊ ਹੋਏਗੀ ਸਟੈਨੋਗ੍ਰਾਫਰ ਦੀ, ਐਂਡ ਇੱਕ ਸਕਿੱਲ ਟੈਸਟ ਹੋਏਗਾ ਜਿਸ 'ਚ ਤੁਹਾਨੂੰ ਟਾਈਪਿੰਗ ਕਰਕੇ ਦਿਖਾਣੀ ਪਏਗੀ। ਐਨ ਤੋਂ ਜ਼ੈਡ ਤੱਕ ਅਗਰ ਤੁਹਾਡਾ ਨਾਮ ਹੈ ਤਾਂ ਫਿਰ 11/12/2024, ਇਹ 2 ਡੇਟਸ ਨੋਟ ਕਰ ਲਓ ਜਿਨ੍ਹਾਂ ਨੇ ਸਟੈਨੋਗ੍ਰਾਫਰ ਗ੍ਰੇਡ 3 ਦਾ ਫਾਰਮ ਭਰਨਾ ਹੈ, ਠੀਕ ਹੈ ਜੀ। 10 ਵਜੇ ਸਵੇਰੇ ਇਹ ਤੁਹਾਡਾ ਜੋ ਵੀ ਹੋਏਗਾ ਹੋਏਗਾ। ਤੋ ਏ ਤੋਂ ਲੈ ਕੇ ਐਮ ਤੱਕ ਜਿਹੜੇ ਹੈਗੇ ਨੇ 10/12 ਯਾਨੀ 10 ਦਸੰਬਰ, ਐਂਡ ਐਨ ਤੋਂ ਲੈ ਕੇ ਜ਼ੈਡ ਤੱਕ ਜਿਹੜੇ ਹੈਗੇ ਨੇ ਉਹਨਾਂ ਦਾ 11 ਦਸੰਬਰ। ਕਲਰਕ ਦੀ ਡੇਟ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵਾਂ, ਸਟੈਨੋਗ੍ਰਾਫਰ ਦੀ ਡੇਟ ਦੱਸਤੀ ਆ, ਠੀਕ ਹੈ। ਨੈਕਸਟ ਆਉਂਦੇ ਆਪਾਂ ਲਿਫਟ ਓਪਰੇਟਰ ਤੇ, ਤੋ ਲਿਫਟ ਓਪਰੇਟਰ ਜਿਹੜਾ ਹੈ ਨਾ ਉਹਦੀ ਵੀ ਡੇਟ ਆ ਚੁੱਕੀ ਹੈ, ਐਂਡ 9/12/2024 ਦੀ ਡੇਟ ਹੈ, 9 ਦਸੰਬਰ 2024 ਸਵੇਰੇ 10 ਵਜੇ, ਠੀਕ ਹੈ ਜੀ। ਤੋ ਉਹ ਸਾਰੀ ਇਨਫੋਰਮੇਸ਼ਨ ਕਿ ਟੈਸਟ ਵਗੈਰਾ ਕਿੱਥੇ ਹੋਣਾ ਹੈ 26/11/2024 ਤੋਂ ਬਾਅਦ ਵੈਬਸਾਈਟ ਤੇ ਅਪਡੇਟ ਕਰ ਦਿੱਤੀ ਜਾਏਗੀ, ਤੁਸੀਂ ਵੈਬਸਾਈਟ ਰੈਗੂਲਰਲੀ ਚੈੱਕ ਕਰਦੇ ਰਹੋ। ਨੈਕਸਟ ਆ ਜਾਂਦੇ ਆਪਾਂ ਨੰਬਰ ਆਫ ਪੋਸਟ ਤੇ, ਯਾਨੀ ਕਿੰਨੀਆਂ ਵੈਕੈਂਸੀਜ਼ ਨੇ। ਤੋ ਗੱਲ ਕਰੀਏ ਅਗਰ ਆਪਾਂ ਕਲਰਕ ਦੀ, ਤਾਂ ਟੋਟਲ ਮਿਲਾ ਕੇ 14 ਵੈਕੈਂਸੀਜ਼ ਤੁਹਾਨੂੰ ਹੈਗੀਆਂ ਨੇ, ਜਿਹਦੇ ਵਿੱਚੋਂ 6 ਵੈਕੈਂਸੀਜ਼ ਜਨਰਲ ਦੀਆਂ ਨੇ, 4 ਵੈਕੈਂਸੀਜ਼ SC ਮਜ਼੍ਹਬੀ ਐਂਡ ਵਾਲਮੀਕੀ ਕੈਟਾਗਰੀ ਵਾਲੇ ਬੱਚਿਆਂ ਦੀਆਂ ਨੇ, 3 ਵੈਕੈਂਸੀਜ਼ SC ਰਾਮਦਾਸੀਆ ਐਂਡ ਅਦਰਸ ਦੀਆਂ ਨੇ, ਐਂਡ 1 ਵੈਕੈਂਸੀ BC ਦੀ ਆ। ਹੁਣ ਤੁਸੀਂ ਧਿਆਨ ਦਿਓ, ਇਹਦੇ ਵਿੱਚ ਮੈਂ ਐਕਸਰਿਸਮੈਨ ਦਾ ਨਾਮ ਨਹੀਂ ਬੋਲਿਆ। ਇਹਦਾ ਮਤਲਬ ਇਹ ਨਹੀਂ ਹੈ ਕਿ ਐਕਸਰਿਸਮੈਨ ਦਾ ਕੋਟਾ ਨਹੀਂ ਹੈਗਾ ਜਾਂ ਉਹ ਅਪਲਾਈ ਨਹੀਂ ਕਰ ਸਕਦੇ। ਡੈਫੀਨੇਟਲੀ ਜੋ ਜਨਰਲ ਵਾਲੀਆਂ ਵੈਕੈਂਸੀਜ਼ ਹੁੰਦੀਆਂ ਨੇ ਉਹਦੇ ਵਿੱਚ ਉਹ ਅਪਲਾਈ ਕਰ ਸਕਦੇ ਨੇ, ਕੋਈ ਪ੍ਰੋਬਲਮ ਨਹੀਂ। ਨੈਕਸਟ ਜੇ ਮੈਂ ਗੱਲ ਕਰਾਂ ਸਟੈਨੋਗ੍ਰਾਫਰ ਦੀ, ਤੋ ਇੱਥੇ ਤੁਹਾਨੂੰ 7 ਵੈਕੈਂਸੀਜ਼ ਦਿੱਤੀਆਂ ਗਈਆਂ ਨੇ, 7 ਦੇ 7 ਜਨਰਲ ਵਾਸਤੇ ਰੱਖੀਆਂ ਗਈਆਂ ਨੇ। ਹੁਣ ਫਿਰ ਤੋਂ ਇਹਦਾ ਮਤਲਬ ਇਹ ਨਹੀਂ ਹੈ ਕਿ BC ਜਾਂ SC ਜਾਂ ਬਾਕੀ ਲੋਕ ਅਪਲਾਈ ਨਹੀਂ ਕਰ ਸਕਦੇ,
ਉਹ ਇਹਨਾਂ ਵੈਕੈਂਸੀ ਦੇ ਬਿਹਾਫ ਤੇ ਵੀ ਅਪਲਾਈ ਕਰ ਸਕਦੇ ਅਗਰ ਉਹਨਾਂ ਦੇ ਮਾਰਕਸ ਵਧੀਆ ਰਹਿੰਦੇ ਆ ਤਾਂ ਜਨਰਲ ਦੀ ਜਗ੍ਹਾ ਤੇ ਉਹਨਾਂ ਨੂੰ ਰੱਖ ਲਿਆ ਜਾਏਗਾ। ਤੀਸਰੀ ਹੈ ਜੀ ਲਿਫਟ ਆਪਰੇਟਰ ਦੀ, ਇਹਦੀ ਕੁੱਲ ਮਿਲਾ ਕੇ ਇੱਕ ਹੀ ਵੈਕੈਂਸੀ ਹੈ ਐਂਡ ਕੋਈ ਵੀ ਇੱਥੇ ਕਲੇਮ ਕਰ ਸਕਦਾ ਹੈ, ਚਾਹੇ ਜਨਰਲ ਹੈ, ਬੀਸੀ ਹੈ ਜਾਂ ਐਸਸੀ ਐਸਟੀ ਹੈ ਜਾਂ ਕੁਛ ਵੀ ਹੈ, ਤਾਂ ਇੱਕ ਹੀ ਵੈਕੈਂਸੀ ਟੋਟਲ ਰਹੇਗੀ ਲਿਫਟ ਆਪਰੇਟਰ ਦੀ। ਨੈਕਸਟ ਆਉਂਦੇ ਆਪਾਂ ਟਰਮਸ ਐਂਡ ਕੰਡੀਸ਼ਨਸ ਵਾਲੇ ਸੈਕਸ਼ਨ ਤੇ, ਤਾਂ ਜੋ ਐਪਲੀਕੇਸ਼ਨਸ ਤੁਹਾਡੀਆਂ ਜਾਂਦੀਆਂ ਨੇ ਉੱਥੇ, ਠੀਕ ਹੈ, ਪਹਿਲੀ ਟਰਮ ਐਂਡ ਕੰਡੀਸ਼ਨ ਤਾਂ ਇਹੀ ਰਹੇਗੀ ਕਿ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣ। ਦੂਸਰੀ ਜੋ ਇਹਨਾਂ ਨੇ ਲਿਖੀ ਆ ਉਹ ਇਹ ਲਿਖੀ ਆ ਕਿ ਜਦੋਂ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਆ, ਪਹਿਲੇ 6 ਮਹੀਨੇ ਤੁਸੀਂ ਰਹੋਗੇ ਅਡੋਕ ਤੇ ਠੇਕੇ ਦੇ। ਹੁਣ 6 ਮਹੀਨੇ ਬਾਅਦ ਦੋ ਚੀਜ਼ਾਂ ਚੋਂ ਇੱਕ ਹੋਏਗੀ, ਜਾਂ ਤੇ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ ਜਾਂ ਪੱਕੇ ਕਰ ਦਿੱਤਾ ਜਾਏਗਾ। ਹੁਣ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਬਾਹਰ ਉਹਨੂੰ ਕੱਢਿਆ ਜਾਏਗਾ ਜਿਹਦੀ ਪਰਫਾਰਮੈਂਸ ਨਹੀਂ ਸਹੀ। ਅਗਰ ਤੁਸੀਂ ਵਧੀਆ ਪਰਫਾਰਮ ਕਰ ਰਹੇ ਹੋ, ਅਗਰ ਤੁਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਹੇ ਹੋ, ਕੋਈ ਵੀ ਤੁਹਾਨੂੰ ਬਾਹਰ ਨਹੀਂ ਕੱਢ ਸਕਦਾ, ਠੀਕ ਹੈ। ਇਹਦਾ ਰੀਜ਼ਨ ਇਹ ਹੈ ਕਿਉਂਕਿ ਬਈ ਅਗਰ ਤੁਹਾਨੂੰ ਬਾਹਰ ਕੱਢਦੇ, ਉਹਨਾਂ ਨੂੰ ਦੁਬਾਰਾ ਸਾਰਾ ਖਰਚਾ ਕਰਨਾ ਪਏਗਾ, ਦੁਬਾਰਾ ਇੰਟਰਵਿਊ ਦਾ ਅਰੇਂਜਮੈਂਟ ਕਰਨਾ ਪਏਗਾ। ਤਾਂ ਮੈਨੂੰ, ਮੈਂ ਆਪਣੇ ਐਕਸਪੀਰੀਅੰਸ ਤੋਂ ਤੁਹਾਨੂੰ ਦੱਸਦਾ, ਇੱਕ ਜਾਂ ਦੋ ਕੇਸ ਛੱਡ ਦਈਏ ਜਿੰਨਾ ਮੈਂ ਦੇਖਿਆ ਤਕਰੀਬਨ ਪੱਕੇ ਹੁੰਦੇ ਆ ਲੋਕੀ। ਤੁਸੀਂ ਕਮੈਂਟ ਸੈਕਸ਼ਨ ਜਿਹੜੇ ਕਮੈਂਟ ਆਉਂਦੇ ਆ ਕਿ ਬਈ ਪੱਕੇ ਨਹੀਂ ਹੁੰਦੇ, ਉਹਨਾਂ ਤੇ ਯਕੀਨ ਨਾ ਕਰੋ। ਪੰਜਾਬ ਨੈਸ਼ਨਲ ਬੈਂਕ ਦੀ ਇੱਕ ਵੀਡੀਓ ਬਣਾਈ ਸੀ ਮੈਂ, ਜਿਸ ਵਿੱਚ ਮੈਂ ਦੱਸਿਆ ਸੀਗਾ ਕਿ ਬਈ ਇਹ 3 ਈਅਰ ਕੰਟਰੈਕਟ ਬੇਸ ਤੇ ਆ, ਮਤਲਬ 3 ਸਾਲ ਇਹ ਕੰਟਰੈਕਟ ਤੇ ਰੱਖਦੇ ਆ, ਉਸ ਤੋਂ ਬਾਅਦ ਉਹ ਪੱਕੇ ਕਰ ਵੀ ਸਕਦੇ ਆ। ਉੱਤੇ ਕਿਸੇ ਭਾਜੀ ਭਾਈ ਨੇ ਕਮੈਂਟ ਕੀਤਾ ਕਿ ਬਈ ਕੋਈ ਇਹ ਫਾਰਮ ਨਾ ਭਰਿਓ, 3 ਸਾਲ ਬਾਅਦ ਬਾਹਰ ਕੱਢ ਦਿੰਦੇ। ਮੈਂ ਇਹ ਸਮਝ ਨਹੀਂ ਪਾ ਰਿਹਾ ਕਿ 3 ਸਾਲ ਵਿਹਲੇ ਰਹਿਣਾ ਹੈ, ਇਹਨੂੰ ਚੰਗਾ 3 ਸਾਲ ਜੋਬ ਕਰ ਲਓ, ਕੀਪ ਤਾਂ ਪੱਕੇ ਹੀ ਹੋ ਜਾਓ। ਜੇ ਨਹੀਂ ਭਰੋਗੇ, ਉਹ ਭਾਈ ਸਾਹਿਬ ਦੇ ਕਹਿਣ ਤੇ ਜਿਨ੍ਹਾਂ ਨੇ ਵੀ ਕਮੈਂਟ ਕੀਤਾ, ਆਮ ਸ਼ੋਰ ਮੈਨੂੰ ਸੁਣ ਰਹੇ ਹੋਣਗੇ ਇਸ ਟਾਈਮ, ਠੀਕ ਹੈ, ਪਰ ਅਗਰ ਉਸ ਭਾਈ ਸਾਹਿਬ ਦੇ ਕਹਿਣ ਤੇ ਤੁਸੀਂ ਨਹੀਂ ਭਰੋਗੇ ਤਾਂ ਕਿਹਦਾ ਨੁਕਸਾਨ ਹੈ? ਗਵਰਨਮੈਂਟ ਦਾ ਨੁਕਸਾਨ ਹੈ, ਸਿਰਫ ਤੁਹਾਡਾ ਨੁਕਸਾਨ ਹੈ। ਜਿਹੜਾ ਵੀ ਫਾਰਮ ਆਉਂਦਾ ਜ਼ਰੂਰ ਟਰਾਈ ਕਰੋ, ਜ਼ਰੂਰ ਉਹਨੂੰ ਭਰੋ, ਸਪੈਸ਼ਲੀ ਅਗਰ ਉਹਦੀ ਕੋਈ ਫੀਸ ਨਹੀਂ ਹੈ, ਜਿੱਦਾਂ ਇਹ ਵਾ, ਇਹਦੀ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ, ਫ੍ਰੀ ਆ, ਠੀਕ ਹੈ। ਹੁਣ ਤੀ ਕਹੋਗੇ ਜਿਹੜੇ 20-30 ਰੁਪਏ ਪੋਸਟ ਤੇ ਲੱਗਣੇ ਆ, 20-30 ਰੁਪਏ ਆਪਾਂ ਵੈਸੇ ਵੀ ਖਰਚ ਲੈਂਦੇ ਹਾਂ, ਕੋਈ ਏਡੀ ਗੱਲ ਨਹੀਂ ਹੈ। ਤਾਂ ਤੁਸੀਂ ਅਲਟੀਮੇਟਲੀ ਇਹ ਕੰਮ ਜ਼ਰੂਰ ਕਰੋ ਮੇਰੇ ਹਿਸਾਬ ਨਾਲ। ਅੱਛਾ, 6 ਮਹੀਨੇ ਤੁਹਾਨੂੰ ਕੱਚੇ 'ਚ ਰੱਖਣਗੇ, ਉਸ ਤੋਂ ਬਾਅਦ ਫਿਰ ਪੱਕੇ ਵੀ ਕਰ ਦੇਣਗੇ, ਤਾਂ ਉਹਦੇ ਲਈ ਵੀ ਤੁਸੀਂ ਤਿਆਰ ਰਹੋ। ਨੈਕਸਟ ਆ ਜਾਂਦੇ ਆਪਾਂ ਕੁਆਲੀਫਿਕੇਸ਼ਨ ਤੇ, ਤਿੰਨਾਂ ਦੀ ਕੁਆਲੀਫਿਕੇਸ਼ਨ ਵੀ ਅਲੱਗ ਅਲੱਗ ਹੈ। ਜਿੱਦਾਂ ਅਗਰ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਕਲਰਕ ਦੀ, ਤਾਂ 2 ਹੀ ਕੰਡੀਸ਼ਨ ਹੈ, ਇੱਕ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ, BA, BSc, BTech, BBA ਕੋਈ ਵੀ ਕੀਤੀ ਹੋਵੇ, ਕੋਈ ਪ੍ਰੋਬਲਮ ਨਹੀਂ। ਸੈਕਿੰਡ, ਮੈਟ੍ਰਿਕੁਲੇਸ਼ਨ ਯਾਨੀ 10th ਦੇ ਵਿੱਚ ਤੁਸੀਂ ਪੰਜਾਬੀ ਜ਼ਰੂਰ ਪੜ੍ਹੀ ਹੋਵੇ। ਮੇਰੇ ਕੋਲ ਬੜੇ ਸਾਰੇ ਕਮੈਂਟ ਆਉਂਦੇ, ਸਰ ਹਰਿਆਣਾ ਵਾਲੇ ਅਪਲਾਈ ਕਰ ਸਕਦੇ ਆ, ਇੱਕ ਦੋ ਕਮੈਂਟ ਮੈਂ ਦੇਖੇ, ਹਰਿਆਣਾ ਵਾਲੇ ਅਪਲਾਈ ਕਰ ਸਕਦੇ ਆ, ਸਰ ਹਿਮਾਚਲ ਵਾਲੇ ਅਪਲਾਈ ਕਰ ਸਕਦੇ ਆ, ਕਰੋ ਜੀ ਸਕੀਏ ਕਰੋ। ਲੇਕਿਨ ਸਾਡੀ ਜੋ ਪੰਜਾਬ ਦੀ ਕੰਡੀਸ਼ਨ ਹੈ ਕਿ ਬਈ 10ਵੀਂ ਦੇ ਵਿੱਚ ਤੁਸੀਂ ਪੰਜਾਬੀ ਪੜ੍ਹੀ ਹੋਵੇ, ਨਹੀਂ ਪੜ੍ਹੀ ਤੇ 10ਵੀਂ ਦਾ ਪੰਜਾਬੀ ਦਾ ਪੇਪਰ ਜ਼ਰੂਰ ਦਿੱਤਾ ਹੋਵੇ, ਠੀਕ ਹੈ, ਇਹ ਕੰਡੀਸ਼ਨ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ। ਤਾਂ ਕਲਰਕ ਦੀਆਂ 2 ਹੀ ਕੰਡੀਸ਼ਨ ਹੈ। ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਸਟੈਨੋਗ੍ਰਾਫਰ ਦੀ, ਤਾਂ ਇਹਦੇ ਲਈ ਵੀ ਤੁਹਾਡੀ ਗ੍ਰੈਜੂਏਸ਼ਨ ਮਸਟ ਹੈ। ਐਕਸਰਸਮੈਨ ਡੈਫੀਨੇਟਲੀ ਆਪਣੀ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਅਪਲਾਈ ਕਰ ਸਕਦੇ ਆ, ਬਟ ਨਾਲ ਦੀ ਨਾਲ ਉਹਨਾਂ ਦਾ ਟੈਸਟ ਹੋਏਗਾ ਜੋ 80 words per minute ਚਾਹੀਦੇ ਆਪਾਂ ਨੂੰ ਇੰਗਲਿਸ਼ ਦੇ ਵਿੱਚ, ਇੰਗਲਿਸ਼ ਸ਼ਾਰਟ ਹੈਂਡ ਦੇ ਵਿੱਚ, ਤੇ 20 words per minute ਜਿਹੜੇ ਆ ਟ੍ਰਾਂਸਕ੍ਰਿਪਸ਼ਨ 'ਚ ਚਾਹੀਦੇ ਆ, ਠੀਕ ਹੈ। ਪ੍ਰੋਫੀਸ਼ੀਐਂਸੀ ਵੀ ਹੋਣੀ ਚਾਹੀਦੀ ਤੁਹਾਡੀ ਕੰਪਿਊਟਰ 'ਚ। ਤਾਂ ਦੋ ਤਰ੍ਹਾਂ ਦੇ ਤੁਹਾਡੇ ਟੈਸਟ ਵੀ ਹੋਣੇ ਆ, 80 words per minute ਇੰਗਲਿਸ਼ ਦੇ ਵਿੱਚ ਸ਼ਾਰਟ ਹੈਂਡ ਐਂਡ 20 words per minute ਟ੍ਰਾਂਸਕ੍ਰਿਪਸ਼ਨ ਦੇ, ਠੀਕ ਹੈ। ਐਂਡ ਆਲਸੋ ਕੰਪਿਊਟਰ ਦੀ ਜਿਹੜੀ ਤੁਹਾਡੀ ਪ੍ਰੋਫੀਸ਼ੀਐਂਸੀ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ, ਨਹੀਂ ਤੁਸੀਂ ਕੰਪਿਊਟਰ ਦੇ ਐਕਸਪਰਟ ਹੋਣੇ ਚਾਹੀਦੇ ਹੋ, ਐਕਸਲ, ਪਾਵਰ ਪੁਆਇੰਟ, ਵਰਡ, ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਇਹ ਤੁਹਾਨੂੰ ਹੋਣੀਆਂ ਚਾਹੀਦੀਆਂ। ਨੈਕਸਟ ਆਪਾਂ ਗੱਲ ਕਰਦੇ ਹਾਂ ਲਿਫਟ ਆਪਰੇਟਰ ਦੀ, ਇਹਦੇ ਲਈ ਪਹਿਲੀ ਕੰਡੀਸ਼ਨ ਇਹ ਆ ਕਿ ਤੁਸੀਂ 10ਵੀਂ ਕੀਤੀ ਹੋਵੇ, ਐਂਡ ਦੂਸਰੀ ਕੰਡੀਸ਼ਨ ਇਹ ਆ ਕਿ ITI ਟ੍ਰੇਡ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਇਲੈਕਟ੍ਰੀਕਲ ਦੇ ਵਿੱਚ, ਯਾਨੀ ਕਿ ਜਿਨ੍ਹਾਂ ਨੇ ITI ਕੀਤੀ ਹੈ ਇਲੈਕਟ੍ਰੀਕਲ ਦੇ ਵਿੱਚ ਉਹ ਇਸ ਫਾਰਮ ਨੂੰ ਭਰ ਸਕਦੇ ਆ। ਜਾਂ ਫਿਰ ਦੂਸਰਾ ਤਰੀਕਾ ਵੀ ਹੈਗਾ ਹੈ ਕਿ ਆਪਰੇਸ਼ਨ ਐਂਡ ਮੇਨਟੇਨੈਂਸ ਆਫ ਲਿਫਟ, ਯਾਨੀ ਕਿ ਲਿਫਟਾਂ ਦਾ ਜੋ ਆਪਰੇਸ਼ਨ ਜੋ ਮੇਨਟੇਨੈਂਸ ਦਾ ਕੰਮ ਹੁੰਦਾ ਹੈ, ਉਹ 'ਚ ਅਗਰ ਤੁਹਾਡਾ 2 ਸਾਲ ਦਾ ਐਕਸਪੀਰੀਅੰਸ ਹੈਗਾ ਵਾ, ਠੀਕ ਹੈ, ਤਾਂ ਵੀ ਤੁਸੀਂ ਭਰ ਸਕਦੇ। ਅਗਰ ਤੁਸੀਂ ITI ਨਹੀਂ ਕੀਤੀ ਲੇਕਿਨ ਤੁਹਾਨੂੰ ਲਿਫਟ ਐਂਡ ਯੂਨੋ ਉਹਦੇ ਆਪਰੇਸ਼ਨਸ ਉਹਦੀ ਮੇਨਟੇਨੈਂਸ ਦਾ 2 ਸਾਲ ਦਾ ਐਕਸਪੀਰੀਅੰਸ ਹੈਗਾ, ਡੈਫੀਨੇਟਲੀ ਤੁਸੀਂ ਇਸ ਫਾਰਮ ਨੂੰ ਭਰ ਸਕਦੇ ਹੋ। ਨੈਕਸਟ ਆਪਾਂ ਆਉਂਦੇ ਹਾਂ ਜੀ ਲਾਸਟ ਡੇਟ ਤੇ। ਦੇਖੋ ਇਹ ਜੋ ਲਾਸਟ ਡੇਟ ਹੈ ਇਹ ਹੈਗੀ ਹੈ ਜੀ 26/11/2024।
ਇਸ ਦਿਨ ਤੱਕ ਤੁਸੀਂ ਜਿੰਨੇ ਵੀ ਤੁਹਾਡੇ ਪ੍ਰੂਫ ਹੈਗੇ ਆ, ਕੁਆਲੀਫਿਕੇਸ਼ਨ ਦਾ ਪ੍ਰੂਫ, ਡੇਟ ਆਫ ਬਰਥ ਪ੍ਰੂਫ, ਕੈਟਾਗਰੀ ਦਾ ਪ੍ਰੂਫ, ਦੋ ਪਾਸਪੋਰਟ ਸਾਈਜ਼ ਫੋਟੋਆਂ ਐਂਡ ਸਾਰੇ ਡਾਕੂਮੈਂਟ ਜਿਹੜੇ ਤੁਸੀਂ ਸੈਲਫ ਅਟੈਸਟਡ ਲਗਾਣੇ ਆ। ਹੁਣ ਸੈਲਫ ਅਟੈਸਟਡ ਜਿਨ੍ਹਾਂ ਨੂੰ ਨਹੀਂ ਪਤਾ ਉਹ ਸੁਣ ਲਓ, ਆਪਣੇ ਡਾਕੂਮੈਂਟ ਨੂੰ ਫੋਟੋ ਸਟੇਟ ਕਰਵਾ ਕੇ ਉਹਦੇ ਉੱਪਰ ਨੀਚੇ ਆਪਣੇ ਸਾਈਨ ਵੀ ਕਰ ਦੇਣੇ, ਮਤਲਬ ਡਾਕੂਮੈਂਟ ਦਾ ਜੋ ਨੀਚੇ ਵਾਲਾ ਪੋਰਸ਼ਨ ਹੁੰਦਾ, ਜੋ ਵਾਈਟ ਪੋਰਸ਼ਨ, ਜੋ ਖਾਲੀ ਪੋਰਸ਼ਨ ਹੈ, ਉੱਥੇ ਆਪਣੇ ਸਾਈਨ ਵੀ ਕਰ ਦੇਣੇ। ਯਾਨੀ ਸਾਰੇ ਡਾਕੂਮੈਂਟ ਆਪਣੇ ਹੱਥਾਂ ਨਾਲ ਸਾਈਨ ਕਰਕੇ ਭੇਜਣੇ ਆ, ਠੀਕ ਹੈ। ਉਹ ਸਾਰਾ ਬਾਇਓਡਾਟਾ ਇੱਥੇ ਤੁਹਾਡਾ ਲੱਗੇਗਾ, ਕੁਆਲੀਫਿਕੇਸ਼ਨ ਦਾ ਪ੍ਰੂਫ, ਜਿੱਦਾਂ ਤੁਸੀਂ ਕਲਰਕ ਦੀ ਕਰਨੀ ਤੋਂ ਗ੍ਰੈਜੂਏਸ਼ਨ ਪਲੱਸ 10ਵੀਂ 'ਚ ਪੰਜਾਬੀ ਪੜ੍ਹੀ ਉਹਦਾ ਪ੍ਰੂਫ। ਤੋ ਜਿਹੜੇ ਮੈਂ ਤੁਹਾਨੂੰ ਜੋ ਵੀ ਕੁਆਲੀਫਿਕੇਸ਼ਨ ਦੱਸੀ ਆ ਉਹਦੇ ਮੁਤਾਬਿਕ ਸਾਰੇ ਪ੍ਰੂਫ ਲਗਾ ਕੇ ਇੱਕ ਵਧੀਆ ਜਿਹਾ ਇਨਵੈਲਪ ਤਿਆਰ ਕਰਕੇ, ਦੋ ਪਾਸਪੋਰਟ ਸਾਈਜ਼ ਫੋਟੋਆਂ ਤਿਆਰ ਕਰਕੇ, ਜਿਸ 'ਚੋਂ ਇੱਕ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਫਾਰਮ ਤੇ ਲੱਗੇਗੀ ਐਂਡ ਦੂਸਰੀ ਜਿਹੜੀ ਆ ਤੁਸੀਂ ਆਪਣੇ ਉਸੇ ਇਨਵੈਲਪ ਦੇ ਵਿੱਚ ਪਾਓਗੇ ਜਿਸ ਇਨਵੈਲਪ ਨੂੰ ਤੁਸੀਂ ਉੱਥੇ ਭੇਜਣਾ ਹੈ। ਬੜੇ ਸਾਰੇ ਲੋਕ ਮੈਨੂੰ ਕੁਐਸਚਨ ਪੁੱਛਦੇ, ਸਰ ਸਾਨੂੰ ਕਿੱਦਾਂ ਪਤਾ ਲੱਗੇਗਾ ਸਾਡੀ ਇੰਟਰਵਿਊ ਆਈ ਹੈ ਕਿ ਨਹੀਂ। ਬਹੁਤ ਸਾਰੇ ਲੋਕ ਕੁਐਸਚਨ ਪੁੱਛਦੇ ਆ, ਤਾਂ ਮੈਂ ਇਹਦਾ ਅੱਜ ਆਨਸਰ ਦੇ ਦਿੰਦਾ ਸਾਰਿਆਂ ਦਾ ਅਲੱਗ, ਮੈਂ ਕਮੈਂਟ ਸੈਕਸ਼ਨ 'ਚ ਹਮੇਸ਼ਾ ਇਹਦਾ ਆਨਸਰ ਦਿੱਤਾ ਹੈ। ਦੇਖੋ, ਜੇ ਤੁਹਾਡਾ ਫਾਰਮ ਸਕਸੈਸਫੁਲੀ ਉੱਥੇ ਪਹੁੰਚ ਜਾਂਦਾ ਹੈ, ਗਾਰੰਟੀ ਹੈ ਕਿ ਇੰਟਰਵਿਊ 'ਚ ਤੁਹਾਡਾ ਨਾਮ ਆਏਗਾ ਹੀ ਆਏਗਾ, ਕਿਉਂਕਿ ਇੰਟਰਵਿਊ ਸਾਰਿਆਂ ਦੀ ਹੋਣੀ ਹੈ। ਇਹ ਨਹੀਂ ਕਿ ਤੁਹਾਨੂੰ ਉਹ ਕੋਈ ਮੇਲ ਕਰਨਗੇ ਜਾਂ ਨੰਬਰ ਦੇ ਤੁਹਾਡੇ ਕਾਲ ਕਰਨਗੇ ਨੰਬਰ 'ਤੇ, ਕੁਛ ਨਹੀਂ ਹੋਣ ਵਾਲਾ ਇਹੋ ਜਿਹਾ। 26 ਤਰੀਕ ਤੱਕ ਉੱਥੇ ਆਪਣਾ ਫਾਰਮ ਪਹੁੰਚਾ ਦਿਓ, ਬਾਅਦ 'ਚੋਂ ਜਿਹੜੀ ਵੀ ਤੁਸੀਂ ਜੋਬ ਭਰੀ ਆ ਉਹਦੀ ਜਿੰਨੀ ਤਰੀਕ ਨੂੰ ਵੀ ਮੈਂ ਇੰਟਰਵਿਊ ਜਾਂ ਟੈਸਟ ਦੱਸਿਆ, 19 ਤਰੀਕ ਨੂੰ ਉੱਥੇ ਪਹੁੰਚੋ, ਤੁਹਾਡਾ ਨਾਮ ਉੱਥੇ ਲੱਗਾ ਹੋਏਗਾ, ਠੀਕ ਨਾ। ਉੱਥੇ ਲੱਗਾ ਹੁੰਦਾ ਇੱਕ ਬਕਸਾ ਜਿਹਾ, ਉਹਦੇ ਵਿੱਚ ਸਾਰੇ ਨਾਮ ਲੱਗੇ ਹੁੰਦੇ ਆ, ਨੋਟਿਸ ਬੋਰਡ ਕਹਿੰਦੇ ਇਹਨੂੰ ਇੰਗਲਿਸ਼ 'ਚ ਵੈਸੇ, ਤਾਂ ਨੋਟਿਸ ਬੋਰਡ 'ਤੇ ਤੁਹਾਡਾ ਸਭ ਕੁਛ ਲੱਗਾ ਹੋਏਗਾ, ਠੀਕ ਹੈ, ਉਹ ਚੀਜ਼ ਹੈ। ਤਾਂ ਉਹ 26 ਤਰੀਕ ਤੱਕ ਜੇ ਤੁਹਾਡੀ ਪਹੁੰਚ ਜਾਂਦੀ ਹੈ ਤਾਂ ਡੈਫੀਨੇਟਲੀ ਇਹ ਹੋ ਜਾਏਗਾ। ਆਈ ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਅਗਰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜੋ ਹੁੰਦਾ ਉਹਨੂੰ ਪਲੀਜ਼ ਦਬਾ ਲਓ, ਤਾਂ ਕਿ ਤੁਹਾਨੂੰ ਕੋਲ ਟਾਈਮ 'ਤੇ ਨੋਟੀਫਿਕੇਸ਼ਨ ਆ ਜਾਏ। ਬੜੇ ਸਾਰੇ ਲੋਕ ਕਾਲ ਕਰਦੇ, ਸਭ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ, ਮੈਂ ਕੁਛ ਨਹੀਂ ਦੱਸਣਾ, ਮੈਂ ਕਿੰਨੇ ਕੁ ਲੋਕਾਂ ਨੂੰ ਦੱਸੂਗਾ। ਤੁਸੀਂ ਪਲੀਜ਼ ਯੂਟਿਊਬ ਦਾ ਜੋ ਚੈਨਲ ਹੈ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਓ, ਤਾਂ ਕਿ ਸਾਰੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਟਾਈਮ 'ਤੇ ਜਾਣ ਐਂਡ ਤੁਹਾਨੂੰ ਟਾਈਮ 'ਤੇ ਸਾਰੇ ਜੋਬਸ ਦਾ ਪਤਾ ਲੱਗਦਾ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਆ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਇੱਕ ਹੋਰ ਜੋਬ ਬਾਰੇ ਡਿਸਕਸ ਕਰਾਂਗੇ। ਤਦ ਤੱਕ ਲਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।